ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ 4-4 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 2 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਪਹਿਲੀ ਸਿਲਾਈ ਸਿੱਧੀ ਸਾਈਡ, ਸਾਰੀ ਸਿਲਾਈ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। पहली सिलाई कंप्लीट हो गई। दूसरी सिलाई उल्टी साइड, दूसरी सिलाई सारी उल्टी बुन के कंप्लीट करांगे। तीसरी सिलाई पहला कुंडा सीधा बुनांगे, लास्ट कुंडे नूं छड्ड के बाकी सारे कुंडे ते डबल पल पा के बुनांगे। इस तरह 1 2 कल्ले कल्ले कुंडे दे उत्ते 2 2 वाल पा के बुनांगे। इस तरह सारी सिलाई नूं इस तरह ही बुनते हुए कंप्लीट करांगे। लास्ट का कुंडा सिंपल सीधा बनांगे। तीसरी सिलाई कंप्लीट हो गई। चौथी सिलाई उल्टी साइड, पहला कुंडा उल्टा बुनांगे। अगे 4 कुंडिया के वाल खोलांगे। 1 2 3 4, वापस 4 कुंडिया नूं इसी सिलाई च लवांगे। धागा दूसरी साइड, 4 कुंडे छड्ड के अगों दी सिलाई पिछे नूं कड्डांगे इस तरह ते 1 कुंडा बनावांगे। मीडियम लूज रखांगे। चार कुंडिया तो 1 कुंडा बनावांगे। फिर सिलाई पिछों दी पावांगे, अगे कड्डांगे ते 4 कुंडिया तो 1 कुंडा बनावांगे। 4 कुंडिया दे वाल खोलांगे। 1 2 3 4, वापस उसे सिलाई च लवांगे। धागा आपां दूसरी साइड ही रखांगे ते 1 कुंडा बनावांगे जिसनूं मीडियम लूज रखांगे।
ਚਾਰਾਂ ਕੁੰਡਿਆਂ ਨੂੰ ਉਲਟਾ ਬਣ ਕੇ ਦੂਸਰਾ ਕੁੰਡਾ ਬਣਾਵਾਂਗੇ। ਤੀਸਰਾ ਕੁੰਡਾ ਪਹਿਲੇ ਕੁੰਡੇ ਦੀ ਤਰ੍ਹਾਂ ਹੀ ਬਣਾਵਾਂਗੇ। ਚੌਥਾ ਕੁੰਡਾ ਚਾਰਾਂ ਕੁੰਡਿਆਂ ਨੂੰ ਉਲਟਾ ਬਣਾ ਕੇ ਬਣਾਵਾਂਗੇ। ਦੇਖੋ ਚਾਰਾਂ ਕੁੰਡਿਆਂ ਦੇ ਵਿੱਚੋਂ ਆਪਾਂ ਨੇ 4 ਕੁੰਡੇ ਬਣਾ ਲਏ। 4 ਕੁੰਡਿਆਂ ਦੇ ਵਾਲ ਖੋਲਾਂਗੇ 1 2 3 4। ਵਾਪਸ ਇਸੇ ਸਿਲਾਈ 'ਚ ਲਵਾਂਗੇ। ਚਾਰਾਂ ਕੁੰਡਿਆਂ ਨੂੰ ਛੱਡ ਕੇ ਇਸ ਤਰ੍ਹਾਂ ਸਿਲਾਈ ਕੱਢਾਂਗੇ ਤੇ ਇੱਕ ਕੁੰਡਾ ਬਣਾਵਾਂਗੇ। ਦੂਸਰਾ ਕੁੰਡਾ ਚਾਰਾਂ ਕੁੰਡਿਆਂ ਨੂੰ ਉਲਟਾ ਬਣਾਵਾਂਗੇ। ਤੀਸਰਾ ਕੁੰਡਾ ਪਹਿਲੇ ਕੁੰਡੇ ਦੀ ਤਰ੍ਹਾਂ ਬਣਾਵਾਂਗੇ। ਚੌਥਾ ਕੁੰਡਾ ਦੂਸਰੇ ਕੁੰਡੇ ਦੀ ਤਰ੍ਹਾਂ ਬਣਾਵਾਂਗੇ। ਦੇਖੋ ਆਪਣੇ ਕੋਲ 4 ਕੁੰਡਿਆਂ ਤੋਂ 4 ਕੁੰਡੇ ਬਣ ਗਏ। 4 ਕੁੰਡਿਆਂ ਦੇ ਵਾਲ ਖੋਲਾਂਗੇ 1 2 3 4। ਵਾਪਸ ਉਸੇ ਸਿਲਾਈ 'ਚ ਲਵਾਂਗੇ। ਚਾਰਾਂ ਕੁੰਡਿਆਂ ਨੂੰ ਛੱਡ ਕੇ ਸਿਲਾਈ ਕੱਢਾਂਗੇ। ਇੱਕ ਕੁੰਡਾ ਬਣਾ ਚਾਰਾਂ ਕੁੰਡਿਆਂ ਨੂੰ ਉਲਟਾ ਬਣਾਵਾਂਗੇ। ਦੁਬਾਰਾ ਫਿਰ 4 ਕੁੰਡੇ ਛੱਡ ਕੇ ਇੱਕ ਸਿਲਾਈ ਕੱਢ ਕੇ ਕੁੰਡਾ ਬਣਾਵਾਂਗੇ। ਚੌਥਾ ਕੁੰਡਾ ਚਾਰਾਂ ਕੁੰਡਿਆਂ ਨੂੰ ਉਲਟਾ ਬੁਣ ਕੇ ਬਣਾਵਾਂਗੇ। 4 ਕੁੰਡਿਆਂ ਦੇ ਵਾਲ ਖੋਲਾਂਗੇ 1 2 3 4। 4 ਕੁੰਡਿਆਂ ਤੋਂ 4 ਕੁੰਡੇ ਬਣਾਵਾਂਗੇ 1 2 3 4। 4 ਕੁੰਡਿਆਂ ਦੇ ਵਾਲ ਖੋਲਾਂਗੇ 1 2 3 4। ਵਾਪਸ ਉਸੇ ਸਿਲਾਈ 'ਚ ਲਵਾਂਗੇ। ਇਹ 4 ਕੁੰਡਿਆਂ ਤੋਂ 4 ਕੁੰਡੇ ਬਣਾਵਾਂਗੇ। ਪਹਿਲਾ ਕੁੰਡਾ ਇਸ ਤਰ੍ਹਾਂ 1 2 3 4। ਅਗਲੇ 4 ਕੁੰਡਿਆਂ ਦੇ ਵਾਲ ਖੋਲਾਂਗੇ 1 2 3 4। ਵਾਪਸ ਉਸੇ ਸਿਲਾਈ 'ਚ ਲਵਾਂਗੇ। 4 ਕੁੰਡਿਆਂ ਤੋਂ 4 ਕੁੰਡੇ ਬਣਾਵਾਂਗੇ 1 2 3 4। ਧਾਗਾ ਆਪਣੀ ਸਾਈਡ ਲਾਸਟ ਦਾ ਕੁੰਡਾ ਉਲਟਾ ਬਣਾਵਾਂਗੇ। ਇਹ 4 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।